What is up everyone? Welcome to a brand new episode of the Outlier Physique. ਮੈਨੂੰ ਹੁਣ ਇਸ ਟਾਈਮ ਹੋ ਗਏ ਆ 36 to 37 hours of fasting. ਮੈਂ ਹਫਤੇ ਵਿੱਚ ਇੱਕ ਵਾਰੀ ਪ੍ਰੋਲੋਂਗ ਫਾਸਟਿੰਗ ਕਰਦਾ ਹੁੰਦਾ ਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਮੈਂ ਚੱਲਿਆ ਆ ਜਿਮ ਜਿੱਥੇ ਮੈਂ ਕਰਾਂਗਾ ਫਾਸਟਡ ਵਰਕਆਊਟ, ਠੀਕ ਹੈ। ਤੇ ਉਸ ਤੋਂ 3 ਘੰਟੇ ਬਾਅਦ ਜਦੋਂ ਮੇਰੇ 40 hours ਪੂਰੇ ਹੋ ਜਾਣਗੇ ਫਿਰ ਮੈਂ ਖਾਵਾਂਗਾ ਆਪਣਾ ਪਹਿਲਾ ਮੀਲ। ਫਾਸਟਿੰਗ ਬਹੁਤ ਹੀ ਵਧੀਆ ਚੀਜ਼ ਹੈ ਗਾਇਜ਼। I will talk about it in detail in another video, but ਹੁਣ ਆਪਾਂ ਚੱਲਦੇ ਹਾਂ ਜਿਮ ਐਂਡ ਲੈਟਸ ਹਿੱਟ ਦਾ ਕਾਰਡੀਓ। ਓਕੇ ਗਾਇਜ਼, ਤਾਂ ਮੈਂ ਸ਼ੁਰੂ ਕਰਦਾ ਹਮੇਸ਼ਾ ਲੋ ਇੰਟੈਂਸਿਟੀ ਕਾਰਡੀਓ ਦੇ ਨਾਲ, ਫਿਰ ਮੈਂ ਸਵਿਚ ਅਪ ਕਰਦਾ ਹਾਂ ਹਾਈ ਇੰਟੈਂਸਿਟੀ ਇੰਟਰਵਲ ਟ੍ਰੇਨਿੰਗ, ਜਿੱਦਾਂ ਕਿ ਮੈਂ ਹੁਣ ਬੈਟਲ ਰੋਪਸ ਕਰ ਰਿਹਾ, ਦੁਬਾਰਾ ਫਿਰ ਮੈਂ ਜੰਪ ਰੋਪ ਕਰਦਾ ਹੁੰਦਾ ਅਤੇ ਮੈਂ ਸਵੇਰੇ ਪ੍ਰੈਫਰ ਕਰਦਾ ਕਾਰਡੀਓ ਕਰਨ ਦੇ ਵਿੱਚ। ਆਲਰਾਈਟ ਗਾਇਜ਼, ਤਾਂ ਮੈਂ ਹੁਣੇ ਖਤਮ ਕੀਤਾ ਆਪਣਾ ਕਾਰਡੀਓ ਸੈਸ਼ਨ ਅਤੇ ਮੈਂ ਹੁਣ ਇਸ ਟਾਈਮ ਬਿਲਕੁਲ ਹੀ ਡਿਫਰੈਂਟ ਜ਼ੋਨ ਦੇ ਵਿੱਚ ਹਾਂ। ਨੰਬਰ 1 ਰੀਜ਼ਨ ਇਜ਼ ਬਿਕੋਜ਼ ਮੈਂ ਪ੍ਰੋਲੋਂਗ ਫਾਸਟਿੰਗ ਕਰਦਾ ਪਿਆ ਸੀਗਾ, ਰਾਈਟ। ਅਤੇ ਉਹਦੇ ਕਰਕੇ ਕੀ ਹੋਇਆ, ਜਿਹੜਾ ਮੇਰਾ ਪੂਰੀ ਬੋਡੀ ਹੈ ਇਸ ਟਾਈਮ ਫੈਟ ਨੂੰ ਫਿਊਲ ਐਜ਼ ਅ ਫਿਊਲ ਯੂਜ਼ ਕਰਦੀ ਪਈ ਹੈ। ਜਿਹੜਾ ਮੇਰਾ ਬ੍ਰੇਨ ਹੈ ਇਸ ਟਾਈਮ ਉਹ ਚੱਲਦਾ ਪਿਆ ਕੀਟੋਨਸ ਦੇ ਉੱਤੇ, ਅਤੇ ਬਹੁਤ ਹੀ ਐਫੀਸ਼ੀਐਂਟ ਫਿਊਲ ਆ। ਐਂਡ ਦ ਸੈਕਿੰਡ ਥਿੰਗ ਇਜ਼ ਜਿਹੜਾ ਮੈਂ ਹੁਣੇ ਵਰਕਆਊਟ ਕੀਤਾ ਉਹਦੇ ਕਰਕੇ ਮੇਰੇ ਐਂਡੋਰਫਿਨਸ ਜਿਹੜੇ ਹੈਗੇ ਆ ਹੁਣ ਹਾਈ ਹੈ ਅਤੇ ਮੇਰਾ ਕੋਰਟੀਸੋਲ ਲੈਵਲਸ ਬਹੁਤ ਘੱਟ ਨੇ, ਅਤੇ ਉਹਦੇ ਕਰਕੇ ਮੈਨੂੰ ਬਹੁਤ ਹੀ ਘੈਂਟ ਫੀਲਿੰਗ ਆਉਂਦੀ ਪਈ ਹੈ। ਅਤੇ ਗਾਇਜ਼ ਮੈਂ ਹੁਣ ਚੱਲਿਆ ਘਰੇ, ਜਿੱਥੇ ਮੈਂ ਕਰਾਂਗਾ ਆਪਣਾ 3 ਤੋਂ 4 ਘੰਟੇ ਦਾ ਵਰਕ, ਅਤੇ ਉਸ ਤੋਂ ਬਾਅਦ ਮੈਂ ਕਰਾਂਗਾ ਆਪਣਾ ਬ੍ਰੇਕਫਾਸਟ। ਤਾਂ ਮੈਂ ਦਿਖਾਵਾਂਗਾ ਮੈਂ ਕੀ ਖਾਣਾ, ਕਿੱਦਾਂ ਮੈਂ ਆਪਣਾ ਪ੍ਰੋਲੋਂਗ ਫਾਸਟ ਨੂੰ ਬ੍ਰੇਕ ਕਰਦਾ ਹਾਂ। ਓਕੇ ਗਾਇਜ਼, ਤਾਂ ਮੈਂ ਹੁਣ ਤੋੜਨ ਲੱਗਿਆ ਆਪਣਾ ਪ੍ਰੋਲੋਂਗ ਫਾਸਟ ਵਿਦ ਲਾਈਟ ਮੀਲ, ਜਿਹੜਾ ਕਿ ਹੈਗਾ ਫਰੂਟਸ ਨਾਲ, ਅਤੇ ਨਾਲ ਮੈਂ ਪੀਂਦਾ ਹਾਂ ਕੰਬੂਚਾ। 40 hours ਪਾਸ ਕਰਨ ਤੋਂ ਬਾਅਦ ਫਿਰ ਆਪਾਂ ਸਲੋਲੀ ਆਪਣੀ ਜਿਹੜੀ ਬੋਡੀ ਨੂੰ ਕਾਰਬਸ ਲਵਾਂਗੇ, ਅਤੇ ਤਾਂ ਕਰਕੇ ਪਹਿਲਾਂ ਆਪਾਂ ਸਿੰਪਲ ਫਾਰਮ ਆਫ ਕਾਰਬਸ ਜਿਹੜੇ ਕਿ ਫਰੂਟਸ ਤੋਂ ਲਵਾਂਗੇ ਅਤੇ ਨਾਲੇ ਈਜ਼ਲੀ ਡਾਈਜੈਸਟ ਹੋ ਜਾਂਦੇ ਆ, ਅਤੇ ਉਹਦੇ ਨਾਲ ਮੈਂ ਲਵਾਂਗਾ ਪੰਪਕਿਨ ਸੀਡਸ ਐਜ਼ ਅ ਹੈਲਦੀ ਫੈਟਸ, ਅਤੇ ਨਾਲ ਮੈਂ ਪੀ ਰਿਹਾ ਹਾਂ ਕੰਬੂਚਾ ਵਿਚ ਇਜ਼ ਗੁੱਡ ਫੋਰ ਗਟ ਮਾਈਕਰੋਬਸ। ਅਤੇ ਇਸ ਤੋਂ 1 ਘੰਟੇ ਬਾਅਦ ਫਿਰ ਮੈਂ ਖਾਣਾ ਹੈ ਆਪਣਾ ਸੈਕਿੰਡ ਮੀਲ, ਜਿਸ ਵਿੱਚ ਹਾਈ ਪ੍ਰੋਟੀਨ ਗੁੱਡ ਫੈਟਸ ਕਾਰਬਸ ਦੇ ਨਾਲ ਪ੍ਰੋਟੀਨ ਸ਼ੇਕ ਪੀਣਾ ਆ। ਦਿਸ ਇਜ਼ ਅਰਾਊਂਡ 1000 ਕੈਲੋਰੀਜ਼। ਇਹ ਮੀਲ ਖਾਣ ਤੋਂ ਬਾਅਦ ਫਿਰ ਮੈਂ 3 to 4 hours ਬਾਅਦ ਮੈਂ ਜਿਮ ਜਾਂਦਾ for strength training. ਆਲਰਾਈਟ ਗਾਇਸ, ਤੁਸੀਂ ਦੇਖਿਆ ਹੁਣ ਮੇਰਾ ਪੁਸ਼ ਵਰਕਆਊਟ। ਅਤੇ ਜਦੋਂ ਵੀ ਮੈਂ ਜਿਮ ਜਾਣਾ ਹੁੰਦਾ ਮੈਂ ਹਮੇਸ਼ਾ ਪਲਾਨ ਕਰਕੇ ਜਾਣਾ ਹੁੰਦਾ ਕਿ ਮੈਂ ਕਿਹੜੇ ਮਸਲ ਗਰੁੱਪ ਟਾਰਗੇਟ ਕਰਨਾ ਆ, ਅਤੇ ਇੱਦਾਂ ਕਰਨ ਨਾਲ ਕੀ ਹੁੰਦਾ ਆਪਾਂ ਪਹਿਲਾਂ ਹੀ ਮੈਂਟਲੀ ਪ੍ਰੀਪੇਅਰ ਹੁੰਦੇ ਹਾਂ ਕਿ ਅੱਜ ਆਪਾਂ ਚੈਸਟ ਹਿੱਟ ਕਰਨੀ ਹੈ ਜਾਂ ਆਪਾਂ ਲੈਗਸ ਹਿੱਟ ਕਰਨੀ ਹੈ, ਅਤੇ ਉਹਦੇ ਨਾਲ ਮੈਂ ਕਰਦਾ ਹੁੰਦਾ ਪ੍ਰੋਗਰੈਸਿਵ ਓਵਰਲੋਡ।
मतलब कि हर वीक ਦੇ ਵਿੱਚ ਮੈਂ 2.5 ਪਾਉਂਡਸ ਜਾਂ 5 ਪਾਉਂਡਸ ਇੰਕਰੀਜ਼ ਕਰਨ ਦੀ ਕੋਸ਼ਿਸ਼ ਕਰਦਾ ਹਾਂ weight ਤੇ। ਉਹਦੇ ਨਾਲ ਕੀ ਹੁੰਦਾ ਜਿਹੜੇ ਆਪਣੇ ਮਸਲਸ ਹੁੰਦੇ ਆ ਉਹ ਗਰੋ ਕਰਦੇ ਆ ਤੇ ਨਾਲੇ ਆਪਣੀ ਸਟਰੈਂਥ ਹੁੰਦੀ ਹੈ ਉਹਦੇ ਵਿੱਚ ਵੀ ਬਹੁਤ ਫਰਕ ਪੈਂਦਾ ਹੈ। ਸੋ ਗਾਇਜ਼ ਹੈਵ ਅ ਪ੍ਰੋਪਰ ਪਲਾਨ ਤੇ ਨਾਲ ਤੁਸੀਂ ਪ੍ਰੋਗਰੈਸਿਵ ਓਵਰਲੋਡ ਵੀ ਕਰਿਆ ਕਰੋ, ਠੀਕ ਹੈ। ਤੇ ਇਹੀ ਮੈਂ ਕੁਝ ਕਰਦਾ ਪਿਆ। ਤੁਸੀਂ ਹੁਣ ਤੱਕ ਮੇਰਾ ਲੈਗ ਵਰਕਆਊਟ, ਪੁਸ਼ ਵਰਕਆਊਟ ਤੇ ਪੁੱਲ ਵਰਕਆਊਟ ਦੇ ਦੇਖ ਚੁੱਕੇ ਹੋ ਤੇ ਮੈਂ ਆਹੀ ਰੂਟੀਨ ਫੋਲੋ ਕਰਦਾ ਹਾਂ। ਪੁਸ਼ ਪੁੱਲ ਲੈਗ ਫਿਰ ਰੈਸਟ, ਫਿਰ ਪੁਸ਼ ਪੁੱਲ ਲੈਗ ਫਿਰ ਰੈਸਟ, ਠੀਕ ਹੈ। ਤੇ ਤੁਸੀਂ ਵੀ ਆਹੀ ਫੋਲੋ ਕਰ ਸਕਦੇ ਹੋ ਐਂਡ ਯੂ ਵਿਲ ਸੀ ਦ ਗੇਨਸ। ਸੋ ਗਾਇਜ਼ ਹੁਣ ਟਾਈਮ ਹੋ ਚੁੱਕਿਆ ਮੇਰੇ ਲਾਸਟ ਮੀਲ ਆਫ ਦ ਡੇ ਤੇ ਤੁਹਾਨੂੰ ਦਿਖਾਣਾ ਮੈਂ ਕੀ ਖਾਣਾ ਹੈ। ਐਨ ਐਵੋਕਾਡੋ, some sprouts, romaine lettuce and spinach, some tomatoes, cucumbers, pineapples and jalapenos. And feta cheese. Little bit of tzatziki. Teriyaki and chipotle. Yeah. That's all, thank you. Alright guys, ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਲੈ ਕੇ ਆਇਆ ਹੋਇਆ ਰੈਡ ਮੀਟ। ਓਬਵੀਅਸਲੀ ਇਹ ਮੈਂ ਸਾਰਾ ਨਹੀਂ ਖਾਣ ਲੱਗਿਆ ਕਿਉਂਕਿ 4 ਪਾਉਂਡ ਹੈ ਤੇ ਅਸੀਂ ਸਾਰੇ ਇੱਥੇ ਸ਼ੇਅਰ ਕਰਾਂਗੇ। ਤੇ ਰੈਡ ਮੀਟ ਜਿਹੜਾ ਹੈਗਾ ਬਹੁਤ ਹੀ ਜ਼ਰੂਰੀ ਹੈ ਫॉर ਮਸਲ ਬਿਲਡਿੰਗ। ਇਟਸ ਬਿਕੋਜ਼ ਇਹਦੇ ਵਿੱਚ ਜਿਹੜਾ ਸੈਲੀਨੀਅਮ ਹੁੰਦਾ ਉਹ ਬਹੁਤ ਹੀ ਵਧੀਆ ਹੁੰਦਾ ਹੈ। ਉਹਦਾ ਮੇਰਾ ਆਪਣਾ ਟੈਸਟੋਸਟੇਰੋਨ ਬੂਸਟ ਕਰਦਾ ਹੈ, ਨਾਲ ਇਹਦੇ ਵਿੱਚ ਹਾਈ ਪ੍ਰੋਟੀਨ ਹੁੰਦਾ ਹੈ। ਤਾਂ ਮੈਂ ਤੁਹਾਨੂੰ ਕਹਾਂਗਾ ਤੁਸੀਂ ਇੱਕ ਵੀਕ ਦੇ ਵਿੱਚ ਰੈਡ ਮੀਟ ਜ਼ਰੂਰ ਖਾਇਆ ਕਰੋ ਐਂਡ ਇਟਸ ਰੀਅਲੀ ਐਸੈਂਸ਼ੀਅਲ ਫॉर ਮਸਲ ਬਿਲਡਿੰਗ। ਤੇ ਹੁਣੇ ਮੈਨੂੰ ਇੱਕ ਨਿਊਜ਼ ਪਤਾ ਲੱਗੀ ਹੈ ਕਿ ਜਿਹੜੇ ਵੀ ਸਾਰੇ ਜਿਮ ਨੇ ਵਿਨੀਪੈਗ ਦੇ ਵਿੱਚ ਉਹ ਸਾਰੇ ਬੰਦ ਹੋ ਗਏ ਆ ਅਗੇਨ ਬਿਕੋਜ਼ ਆਫ ਦਾ ਲੋਕਡਾਊਨ। ਤੇ ਹੁਣ ਜਿਹੜੀ ਮੇਰੀ ਅਗਲੀ ਵੀਡੀਓਜ਼ ਆਉਣਗੀਆਂ ਉਹ ਸਾਰੀਆਂ ਘਰੇ ਹੀ ਆਉਣਗੀਆਂ। ਜਿਹੜੇ ਮੈਂ ਅੱਗੇ ਕਰਦਾ ਹੁੰਦਾ ਸੀ ਘਰੇ ਵਰਕਆਊਟ ਕਰਦਾ ਸੀਗਾ ਤੇ ਮੈਂ ਦਿਖਾਵਾਂ ਮੈਂ ਕਿੱਦਾਂ ਕੰਟੀਨਿਊ ਕਰਦਾ ਪਿਆ ਆਪਣੀ ਆਊਟਲਾਇਰ ਫਿਜ਼ੀਕ ਜਿਹੜੀ ਜਰਨੀ ਹੈਗੀ ਆ। So guys, stay tuned for those videos and remember guys, stay away from the normality and take that action and be that outlier.